स्वागत है किसान वीरों तुहाडा अपने यूट्यूब चैनल ढिलो डेयरी फार्म बरनाला दे विच। सो जिहड़े किसान वीर अपने इस चैनल ते पहली बार वीडियो देख रहे हैं उन्हां नूं रिक्वेस्ट आ कि अपने यूट्यूब चैनल नूं सबसक्राइब कर लिओ। सो किसी भी वीर ने इदां दी ऐड करवाउणी होवे तां मेरा कॉन्टैक्ट नंबर है 8427-19817। सो अज दी वीडियो विच तुहानूं बहुत वधिया चंगा खूबसूरत पूरे टॉप क्लास चंगा नगीना दिखाउणा। अज आपां वीडियो 1500 तों प्लस मैं वीडियो कवर कर चुके हैं पर बहुत जिहड़ी चंगी झोटी की वीडियो कवर कर लगे पहली वीडियो आ जिहड़ी आपां इन्नी चंगे साफ सुथरे नगीने की 23 किलो तो बाहर दुध का रिकॉर्ड आ प्रूफ भी सारे सूँ मिलने। तो सनसनी वाले चैनल से पिछले साल जी वीडियो भी कवर हुई वह भी आप ट्रेलर दिखावे। सो फिर आ झोटी है ये पहले सूए जो पलून सूई सी ओम वीर पांडवन तो आई सी तो सूँ लिंक भी वीर शेयर कर दूंगा तो अपने महलकल आई सी उतों वीर ने परचेज की है। सो अगे हम आप सिखाने सूँ सत श्रीकाल भाई। हाँ जी मेरे नाम एड्रैस बोले अपने ठीक है ते नाल पिंड पै गए सीनी वाले इधर कलाला ने ठीक है ठीक है। मेरे मोबाइल नंबर बोले अपना 98148-48100। तो फिर कि सुहा सुनती है हमने ठीक है माझ तेरी बड़ी है थोड़ा तू भी उच्ची बोल फिर तीजा सूआ तो पहले सूए जितों हरियाणे चो आई सी है ना मैरकल आई सी अपने इतने किन्ना दुध नाप के लिया उतो पहले सूए ठीक है हमने तीजा सूंदी है वह बंद ने पहला तो दूजा सो दुध यह पीता कर 24 लीटर तो पूरा वधिया नाप के पीता गया ठीक है। मान के चले किलो अज आप देखिए 21-22 किलो दुध इन्हें देता लेवा जमा सूण लाई फिर दिया ते पूरी चंगिया चोटियां बड़ा बड़िया मझा जाऊँ जी आप कहने भी 5 लाख 7 लाख वाली तो इदा दी मैं आप घर एक मान ली तो ब्रीड तैयार कर दूँ लेवा देखो तुम हाले कोई इन्हें पुड़े नहीं नपाए तो तोर भी रस मार के बाहर इन्हों। सो बहुत बड़ी आप माझी की वीडियो कवर करके दिखाने पे हाँ तीजा सूआ हाले नवा हाण आ जमा तो 5-4 दिन लेंदी पई आ तो बिल्कुल रेल का डब्बा ने जब आप इन हेलीकॉप्टर ही कहेंगे बहुत बड़ी आ सिंग मूँह मत्था देखो पूरा साफ सुथरा सोहना तो बाकी रंग भी बहुत चंगा रंग वाइज झोटी है तो थन गैठ गैठते नहीं फुट फुट के थन लगे पे आ लेवा देखो क्या बात तुरद क्या बात बहुत चंगा सोहना नगीना दिखाने पे हाँ 5-4 दिन बाकी आ 2-4 दिन उपर थले भी लै सकती है तो इस बार भी पादू थोड़े हिसाब न 25 लीटर तो बार दुध ठीक है। सो बरो ये मझ हूँ आई भी अपने इतने व्यापारियों वीर को जो मन के चलो ये ब्रीडर वगैरह वाले सिस्टम ना सामने हो इन्हें जाके चवाई होंगी 27 किलो 28 किलो जी चवाइया बन दी है जाके तो वीर कहते जे किसी ने गबन भी खरीदनी हुई तो भी तो जे घर रुक भी गई तो देगा रख के घर कहते भाई चवा के भी दे देंगे 28 किलो 29 किलो जोड़िया जामदियाँ 5 लख 6 लख 7 लख जो आप कहने 1 लख रुपये का कट्टा जमदा बिक गया 70,000 की कट्टी जमी बिक गई वो इदा दिया मझा ने जाके बच्चे बिकते अपने घर 70,000 की मैं होंगी आप कहने साड़ी कट्टी तो भाई 3,000 की बिकती है तो फिर इन्हें मझा की कीमत लाइनी पैंती है। सो है सिर्फ शकीन वीर वास्ते कई बार वीर कहे ये होगी कि 1.25 लख 1.5 लख वाली होगी ये लखा के आ गई मैं अगर वीर मुल पुछने हूँ करना या फोन पर करना फिर ठीक है। सो पर मैं भी फोन से मुल करने वाली भी है तो एक भीर कहें भी ये ना हो बच्चे हर एक बंदा फोन लावे भी लख की है 1.25 लख की नहीं तो लखा है कीमत भी मैं ये चंकी है भी आप ही चंकी कीमत भर के लेके आए हैं तो बहुत चंगा सोहना नगीना तो मूहरले थान देखो जमा सुबह आह देखो जमा ठंडी पूरी सैट है जमा तो मेरे फिर 2 बंदे बह के चाहते हो गए मन के चले भी 10 दिन बचे सूप होगी लेना फिर कारगिल वगैरह फिर चारी है सोडे घर क्या दिन हो गया ਸੋਡੇ ਕੋਲ ਆਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ ਸਾਡੇ ਕੋਲ ਆਈ ਨੂੰ ਅੱਜ 13-14 ਦਿਨ ਮਾਲਾ ਉਹਦੀ ਫਿਰ ਦਿਖਾਈ ਨਹੀਂ ਆਲੇ ਕਿਸੇ ਨੂੰ ਜਿਵੇਂ ਕਿਸੇ ਨੂੰ ਦਿਖਾਈ ਤੇ ਮਾਲਾ ਗੱਟਾ ਤੁਸੀਂ 4 ਤੋਂ ਫਿਰ ਟ੍ਰਾਈ ਜੈਸਨ ਦਾ 2-4 ਤੇ ਜੀ ਠੀਕ ਹੈ ਸੋ ਵੀਰੋ 2 ਗੱਟੇ ਟ੍ਰਾਈ ਜੈਸਨ ਦੇ ਵੀਰ ਕਹਿੰਦੇ ਚਾਰ ਹੀ ਜਾਂਦੇ ਤੇ ਮੈਂ ਵੀ ਮੰਨ ਕੇ ਚੱਲੋ ਨਗੀਨਾ ਜਮਾ ਕਿਹਾ ਵਾ ਤਾਂ ਜਿਹੜਾ ਵੀਰ ਲੈ ਕੇ ਆਏ ਮੰਨ ਕੇ ਚੱਲੋ ਜ਼ਿੰਦਗੀ ਭਰ ਇਹ ਵੇਚਣ ਵਾਲੀ ਚੀਜ਼ ਨਹੀਂ ਗੀ ਕਿਉਂਕਿ ਵਪਾਰ ਦਾ ਕੰਮ ਹੈ ਵੇਚਣ ਦੀ ਖਤਰ ਆ ਜਾਂਦੀ ਹੁੰਦੀ ਪਰ ਜਿੱਥੇ ਤਣ ਪਤਣ ਕਰਮਾਂ ਦੇ ਟਿਕਾਣੇ ਲੱਗ ਗਈ
ਤੇ ਅੱਧੇ ਬਟਰ ਨੂੰ ਦੁੱਧ ਨੂੰ ਕੱਲੀ ਰਜਾ ਦੂਗੀ ਨਾਲੇ ਮੁੜ ਕੇ ਇਹਦਾ ਤਾਂ ਕੱਟਿਆ ਵੀ ਇਹਨਾਂ ਦੇ ਬੈਗ ਦੇ ਜਿਹੜਾ ਕਹਿੰਦਾ ਲੱਖ ਦਾ ਬੈਗ ਗਿਆ 80,000 ਦਾ ਬੈਗ ਗਿਆ 1.5 ਲੱਖ ਦਾ ਬੈਗ ਗਿਆ ਤੇ ਜਮਾਂ ਸੂਣ ਮੇਰੇ ਹਿਸਾਬ ਨਾਲ ਸੂ ਤਾਂ ਵੀ ਗਾਹ ਲੰਘਾ ਦੂਗੇ ਤਾਂ ਢਿੱਲਾ ਢੁੱਲਾ ਬਹੁਤ ਆ ਜਮਾਂ ਕਿਆ ਬਾਤਾਂ ਸੁਭਾਅ ਦੇਖੋ ਜਮਾਂ ਬਹੁਤ ਸੋਹਣਾ ਨਗੀਨਾ ਜਮਾਂ ਅੱਜ 1500 ਤੋਂ ਪਲੱਸ ਵੀਡੀਓ ਕਵਰ ਕਰਤੀ ਵੇ ਪਰ ਇਹੋ ਜਿਹੀ ਦੀ ਵੀਡੀਓ ਪਹਿਲੀ ਵਾਰ ਆਪਾਂ ਕਵਰ ਕਰੀਏ ਦੇਖੋ ਇੱਕ ਤਾਂ ਕਹਿੰਦੇ 4 ਉਂਗਲਾਂ ਬਾਹਰ ਨਿਕਲਦਾ ਹਵਾਨਾ ਪਰ ਇਹਦਾ ਤਾਂ ਮੰਨ ਕੇ ਚੱਲੋ ਵੀ ਆ ਕਿਆ ਬਾਤ ਆ ਗਿਣਤੀ ਕਰਨਾ ਆਊਟ ਆਫ ਅੱਗੇ ਪਿੱਛੇ ਦਾ ਹਵਾਨਾ ਜਮਾਂ ਸੋ ਦੂਸਰੀ ਸਾਈਡ ਤੋਂ ਵੀ ਦਿਖਾ ਦਈਏ ਕਿਉਂਕਿ ਵੀਰ ਦੂਰ ਤੋਂ ਆਊਗੀ ਚੀਜ਼ ਆ ਚੰਗੀ ਜਮਾਂ ਇਹਦੇ ਵਾਂਝਾ ਨਾ ਰਹਿ ਜਾਏ ਕੋਈ ਦਿਖਾਉਣ ਕੰਨਿਓ ਅਤੇ ਥਾਂ ਤੂੰ ਦੇਖੋ ਕਿਆ ਬਾਤ ਆ ਬਹੁਤ ਸੋਹਣੀ ਅਤੇ ਪੂਰੀ ਸਾਫ਼ ਸੁਥਰੀ ਚੰਗੀ ਜਮਾਂ ਅੱਗੇ ਹੁਣ ਆਪਾਂ ਵੀਰ ਤੋਂ ਬਹਿੜਾ ਬਾਰੇ ਪੁੱਛਦੇ ਹਾਂ ਅਤੇ ਐਂਡ 'ਤੇ ਝਲਕ ਫੇਰ ਦਿਖਾ ਦਾਂਗੇ ਮੇਰਾ ਤਾਂ ਨਹੀਂ ਹੈੱਡ ਦਾ ਜੀ ਇਹਨੂੰ ਕੈਮਰਾ ਹਟਾਉਣ ਨੂੰ ਪਰ ਐਂਡ 'ਤੇ ਦਿਖਾਵਾਂਗੇ ਤੁਹਾਡਾ ਵੀ ਦਿਲ ਕਰੂਗਾ ਦੇਖਣ ਨੂੰ ਵੀ ਚੰਗੀ ਆ ਅਤੇ ਵੀਰੇ ਹੁਣ ਬਹਿੜਾ ਬਾਰੇ ਕਰੀਏ ਗੱਲ ਆਪਾਂ ਦੁੱਧ 17 ਕਿਲੋ ਤੋਂ ਸਟਾਰਟਿੰਗ ਹੈ ਤੇ ਲੇਵਾ ਹੈਗਾ ਥੋੜਾ ਵਜਨ ਵਾਲਾ ਜ਼ਿਆਦੇ ਇਹਦਾ ਸੋ ਦੇਖੋ ਥਾਂ ਤੋਂ ਨਿਕਲਵਾ ਤੇ ਅੱਗੇ ਵੀਰੇ ਤੀਜੇ ਨੰਬਰ ਤੇ ਆ ਗਈ ਬੈਠ ਇਹ ਪਲੂਨ ਬੱਚੀ ਸੂਈ ਵੀ ਹੈ ਜੀ ਇਹਦਾ ਬੱਚਾ ਜੀ ਇਹਦਾ ਬੱਚਾ ਆ ਬੱਚੀ ਬੈਠੀ ਹੈ ਜੀ ਆ ਖੂਨ ਜੀ ਤੇ ਦਿਨ ਕਿੰਨੇ ਖੋ ਗਈ ਫਿਰ ਸੂਈ ਨੂੰ ਕੱਲ ਰਾਤ ਹੀ ਸੂਈ ਹੈ ਠੀਕ ਹੈ ਕੱਲ ਰਾਤ ਹੀ ਸੂਈ ਹੈ ਇਹ ਸਾਰੇ 15 ਲੀਟਰ ਬੋਲਾ ਤਿਆਰ 15 ਲੀਟਰ ਬੋਲਾ ਤਿਆਰ ਇਹਦਾ ਭਾਅ ਆਪਾਂ ਕੀ ਕਰਦੇ ਆ ਇਹਦਾ ਭਾਅ 70 ਹਜ਼ਾਰ ਦੁੱਧ ਵੱਧ ਤੋਂ ਵੱਧ ਕਿੰਨਾ ਪਾ ਦੋਗੇ ਪਾਦੂ 22 ਲੀਟਰ ਤੋਂ ਖੁੱਲਾ 22 ਲੀਟਰ ਖੁੱਲਾ ਤੇ ਅੱਗੇ ਵੀਰੇ ਆ ਗਿਆ ਦੂਜੀਆਂ ਹਾਂਜੀ ਵੀਰੇ ਚੌਥਾ ਨੰਬਰ ਜਿਹੜੇ ਆਪਾਂ ਦੇਖਦੇ ਹਾਂ ਏਅਰ ਸੈਰ ਨਾਲ ਕ੍ਰੋਸ ਆ ਗਈ ਬੈਠ ਹਨਾ ਇਹ ਸੂਆ ਕਿਹੜਾ ਸੂਦੀ ਹੈ ਜੀ ਤੇ ਫਿਰ ਸੂ ਵੀ ਹੁਣ ਠੀਕ ਹੈ ਇਹਦਾ ਬੱਚਾ ਹੋ ਆ ਗਿਆ ਹਨਾ ਠੀਕ ਹੈ ਤੇ ਦੁੱਧ ਹੁਣ ਕਿੰਨਾ ਹੈਗਾ ਦੁੱਧ ਹੁਣ ਹੋਵੇ 18 ਲੀਟਰ 18 ਲੀਟਰ ਕਿੰਨਾ ਪਾ ਦੋ ਵੀਰੇ ਹਾਈਐਸਟ ਇਹ ਪਾਉਗੀ 25 ਲੀਟਰ ਦੇ ਲਗਭਗ ਤੇ ਭਾਅ ਵੀਰ ਆਪਾਂ ਇਹਦਾ ਹੀ ਕਰਦੇ ਹਾਂ 75,000 ਮੁੱਲ ਠੀਕ ਹੈ ਤੇ ਮਾਨਦਾਨ ਹੋ ਜੇ ਵਿੱਚੋਂ ਕਿ ਨਹੀਂ ਹੁੰਦਾ ਹਾਂਜੀ ਹਾਂ ਮੌਕੇ ਦੇ ਉੱਤੇ ਫਿਰ ਬੈਡ ਬਹੁਤ ਚੰਗੇ 75,000 ਦਾ ਭਾਅ ਥਾਂ ਥੂਣ ਦੇਖੋ ਸਾਫ਼ ਸੁਥਰਾ ਚੰਗਾ ਅਤੇ ਮਿਲਕ ਮੇਵਸ ਵਗੈਰਾ ਵੀ ਚੰਗੀਆਂ ਦਿਖਾਉਂਦੀ ਪਈ ਆ ਅੱਗੇ ਵੀਰੇ ਆ ਗਈਆਂ ਆਪਣੀਆਂ ਫਿਰ ਐਚ ਐਫ ਬੈਡ ਹਨਾ ਹਾਂਜੀ ਵੀਰੇ ਪੰਜਵੇਂ ਨੰਬਰ ਆਪਾਂ ਜਿਹੜੀ ਬੈਡ ਦੇਖਦੇ ਪਏ ਹਾਂ ਜੀ ਇਹ ਕਿਹੜਾ ਬਾਇਓਡਾਟਾ ਕੀ ਸੂਦੀ ਹੈ ਕਿਹੜਾ ਸੂਦੀ ਠੀਕ ਹੈ 33 ਲੀਟਰ ਤੁਹਾਡੇ ਐਸਟੀਮੇਟ ਪਾ ਦੂ 38-40 ਇਸ ਵਾਰ ਠੀਕ ਹੈ ਅਤੇ 38-40 ਲੀਟਰ ਦੁੱਧ ਦੀ ਉਮੀਦ ਆ ਅਤੇ ਫੇਸ ਕੁਆਲਿਟੀ ਮੇਰਾ ਦੇਖੀ ਮਾੜਾ ਸਾਈਡ ਤੋਂ ਦਿਖਾ ਜੀ ਸੋ ਚੰਗੀ ਸਮੀ ਬੜੀ ਰਾਜੀ ਪੂਰੀ ਸਾਨਾ ਵਰਗੀ ਹਲੇ ਇਕੱਲੀ ਕੱਚੀ ਕੱਚੀ ਆ ਇਹ ਅਤੇ ਭਾਅ ਫਿਰ ਵੀਰੇ ਇਹਦਾ ਕੀ ਕਰਨਾ ਠੀਕ ਹੈ ਜੋੜਾ ਸੇਮ ਹੀ ਆਇਆ ਇਕੱਠਾ ਠੀਕ ਹੈ ਅਤੇ ਜਿਹੜੀ ਲਾਸਟ ਵਾਲੀ ਹੈ ਇਹ ਵੀ ਦੂਜਾ ਸੂਆ ਜੀ ਇਹ ਤੀਜੇ ਸੂਦੀ ਹੈ ਇਹ ਕੱਚੀ ਕਿੰਨੇ ਕੁ ਟਾਈਮ ਦੀ ਹੈ ਜੀ ਅੱਛਾ ਦੂਜੇ ਸੂਏ 45 ਦੇ ਤਾ ਇਹਨੇ ਪਾ ਦੂ 50 ਇਸ ਵਾਰ ਠੀਕ ਹੈ ਸੋ ਪੂਰੀ ਸਾਨਾ ਵਰਗੀ ਜਮਾਂ ਹੁੰਦੜ ਹੇਲਾ ਤਗੜੀ ਜਾਣ ਵਾਲੀ ਬੈਡ ਆ ਜਮਾਂ ਅਤੇ ਮੁੱਲ ਵੀਰ ਕਹਿੰਦੇ ਇਹਦਾ ਵੀ ਫੋਨ 'ਤੇ ਕਰਾਂਗੇ ਮਹੀਨੇ ਦੀ ਕੱਚੀ ਹੈ ਗਲੀ ਸੋ ਅੱਜ ਆਪਾਂ ਸਾਨੂੰ ਜਿੰਨੇ ਦਿਖਾਇਆ ਵੀਰਾਂ ਕੋਲ ਨਗੀਨੇ ਦਿਖਾਇਆ ਥੋੜ੍ਹੀ ਜਗ੍ਹਾ ਦੀ ਤੰਗੀ ਜੀ ਚੀਜ਼ਾਂ ਬਹੁਤ ਸਾਫ਼ ਸੁਥਰੀਆਂ ਸੀ ਅਤੇ ਐਂਡ 'ਤੇ ਦਿਖਾ ਦੀ ਆਪਾਂ ਤੁਹਾਨੂੰ ਫੇਰ ਨਗੀਨਾ ਅਤੇ ਜਿਹੜੇ ਵੀਰ 23 ਕਿਲੋ 25 ਕਿਲੋ ਵਾਲੀ ਮੈਂ ਅਸੀਂ ਲੈਣੀ ਆ ਅਤੇ ਉਹ ਇੱਥੇ ਖੜੀਆ ਪਿੰਡ ਚੰਨ ਨਾਲ ਦੇ ਵਿੱਚ ਇੱਥੇ ਵੀਰਾਂ ਨਾਲ ਕਨੈਕਟ ਕਰਕੇ ਖਰੀਦਦਾਰੀ ਕਰ ਸਕਦੇ ਹੋ ਅਤੇ ਵੀਰ ਨੰਬਰ ਬੋਲ ਜੀ ਫਿਰ ਆਪਣਾ 8 ਤਰੀਕ ਨੂੰ ਵੀਡੀਓ ਕਵਰ ਕੀਤੀ ਹੈ ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ ਨੂੰ।